416 371 9849 ਇਹਨਾਂ ਦੀ ਮੈਂ ਤੁਹਾਨੂੰ ਬੇਨਤੀ ਅੱਜ ਕਹਿਣੀ ਭੁੱਲ ਗਿਆ। ਇਹਨਾਂ ਨੇ ਮੈਨੂੰ ਨਹੀਂ ਤਾਂ ਇਹਨਾਂ ਨੇ ਮੇਰੇ 'ਤੇ ਜੁੱਤੀ ਲਾ ਲੈਣੀ ਹੈ। ਉਹ ਕਹਿੰਦੇ ਸੀ ਜ਼ਰੂਰ ਕਿਹਾ ਕਰੋ ਕਿ ਭਾਈ ਅੱਜ ਕੱਲ੍ਹ ਜਿਹੜਾ ਮਾਹੌਲ ਆ ਪਾਰਟੀਆਂ ਵਾਲਾ, ਦਾਰੂ ਪੀ ਕੇ ਨਸ਼ਾ ਕਰਕੇ ਗੱਡੀ 'ਚ ਨਾ ਬੈਠਿਓ, ਗੱਡੀ ਤੋਂ ਘੱਟੋ ਘੱਟ 6 ਫੁੱਟ की दूरी ਬਣਾਏ ਰੱਖੇ ਤਾਂ ਕਿ ਤੁਸੀਂ ਵੀ ਸੇਫ ਰਹੋ ਅਤੇ ਦੁਨੀਆ ਵੀ ਸੇਫ ਰਹੇ। ਅਤੇ ਲਿਆਓ ਜੀ, ਹੁਣ ਅਸੀਂ ਆਪਣੇ ਨਾਲ ਸਾਡੇ ਜਿਹੜੇ ਪਾਰਟਨਰ ਜੁੜ ਚੁੱਕੇ ਆ ਜੀ, ਉਹਨਾਂ ਨੂੰ ਸਟੇਜ 'ਤੇ ਲੈ ਕੇ ਆਈਏ, ਉਹਨਾਂ ਨਾਲ ਗੱਲਬਾਤ ਕਰੀਏ ਅਤੇ ਸੁਣੀਏ ਕਿ ਉਹ ਕੀ ਕਹਿਣਾ ਚਾਹੁੰਦੇ ਆ। ਬਾਕੀ ਅਸੀਂ ਆਹ ਜਿਹੜਾ ਰੀਅਲ ਸਟੇਟ ਦਾ ਰੋਲਾ ਜਿਹਾ ਹੈਗਾ ਤੁਹਾਡੇ ਨਾਲ ਡਿਸਕਸ ਕਰਦੇ ਰਹਾਂਗੇ ਪ੍ਰੋਗਰਾਮ ਵਿੱਚ। ਗੁਰਲੀਨ ਜੀ, ਵੈਲਕਮ ਟੂ ਦਾ ਸ਼ੋਅ ਜੀ। Thank you so much, Mr. Paul Shima ji. Thank you so much. ਗੁਰਲੀਨ ਜੀ, ਤੁਹਾਡੀ ਸ਼ਿਕਾਇਤ ਹੁੰਦੀ ਕਿ ਤੁਹਾਡੀ ਫੋਟੋ ਛੋਟੀ ਰਹਿੰਦੀ ਹੈ, ਦੇਖ ਲਓ ਤੁਹਾਨੂੰ ਪੂਰਾ ਹਾਫ ਸਕਰੀਨ 'ਤੇ ਕਰ ਦਿੱਤਾ। ਨਹੀਂ, ਮੇਰੀ ਵੈਸੇ ਵੀ ਕਦੇ ਸ਼ਿਕਾਇਤ ਹੋਏਗੀ ਨਹੀਂ। I don't know, maybe ਤੁਸੀਂ ਹੁਣ ਇਸ ਚੀਜ਼ ਨੂੰ ਮੇਕਅਪ ਕਰ ਰਹੇ ਹੋ, ਮੈਂ ਤਾਂ ਕਦੇ ਨਹੀਂ ਇਹ ਸ਼ਿਕਾਇਤ ਤੁਸੀਂ ਤੁਹਾਨੂੰ ਇੱਕ ਵਾਰੀ ਕਿਹਾ ਸੀਗਾ ਕਿ ਚੀਮਾ ਜੀ photo- ਤੁਸੀਂ ਨਾ ਇੱਕ ਵੱਡੀ ਸਕਰੀਨ 'ਤੇ ਮੈਂ ਤੁਹਾਨੂੰ ਇੱਕ ਵਾਰੀ ਲਾਇਆ, ਤੁਹਾਨੂੰ ਯਾਦ ਹੋਣਾ, ਤੁਸੀਂ ਕਿਹਾ ਕੀ ਕਰ ਦਿੱਤਾ, ਮੈਨੂੰ ਤਾਂ ਜਗ੍ਹਾ ਚਾਹੀਦੀ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਅੱਧੀ ਸਕਰੀਨ ਦੇ ਦਾਂਗੇ। well, that's ਨਹੀਂ, that's not the case actually। ਮੇਰੀ ਕੋਈ ਇਦਾਂ ਦੀ ਪ੍ਰੈਫਰੈਂਸ ਨਹੀਂ ਹੁੰਦੀ। ਮੇਰੀ ਓਨਲੀ ਪ੍ਰੈਫਰੈਂਸ ਇਹ ਹੁੰਦੀ ਹੈ ਕਿ ਜਦੋਂ when we have a broadcast ਤੇ ਆਡੀਅנס ਵਾਸਤੇ ਸਿਰਫ ਇੱਕ ਲਾਈਵਲੀ এনवायरमेंट ਆਪਾਂ ਕ੍ਰੀਏਟ ਕਰ ਸਕੀਏ। ਬਿਲਕੁਲ ਜੀ। ਸੋ we liked your suggestion and we changed everything. Thank you so much for acknowledging it. That's all I can say. Absolutely ji, you mean to improve the program quality, so why wouldn't we take it? ਸੋ ਗੁਰਲੀਨ ਜੀ, ਪਿੱਛੇ ਬੜਾ ਭੜਥੂ ਪਿਆ ਰਿਹਾ। ਮਿਲਰ ਸਾਹਿਬ ਨੇ ਤਾਂ ਕਹਿੰਦੇ ਹਨੇਰੀ ਲਿਆ ਦਿੱਤੀ, ਸਟੇਟਮੈਂਟ ਤੇ ਸਟੇਟਮੈਂਟ ਦੇ ਦਿੱਤੀ, ਧਮਕੀ ਵੀ ਦੇ ਦਿੱਤੀ ਪ੍ਰੋਵਿੰਸਿਸ ਨੂੰ ਕਿ ਅਸੀਂ ਚੱਕ ਦਿਆਂਗੇ ਫੱਟੇ ਜੇ ਤੁਸੀਂ ਬੰਦੇ ਨਾ ਬਣੇ। ਅਤੇ ਇਹ ਬੜੀ ਮਤਲਬ ਪਤਾ ਨਹੀਂ ਹੁਣ ਕਈਆਂ ਲਈ ਐਕਸਾਈਟਿੰਗ ਨਿਊਜ਼ ਹੈ, ਕਈਆਂ ਲਈ ਡਿਪਰੈਸਿੰਗ ਨਿਊਜ਼ ਆ। ਕਈ ਸੋਚ ਰਹੇ ਕਿ ਯਾਰ ਹੁਣ ਪੈਸੇ ਜਿਹੜੇ ਆ ਲਿਮਟ ਵਧਾ ਦਿੱਤੀ, ਉਹਦਾ ਕੀ ਕਰਾਂਗੇ। ਅਤੇ ਕਈ ਕਮੈਂਟ ਕਰ ਰਿਹਾ ਸੋਸ਼ਲ ਮੀਡੀਆ 'ਤੇ, ਕੋਈ ਗੱਲ ਨਹੀਂ, ਇੰਡੀਅਨ ਬੈਂਕਾਂ ਤੋਂ ਜਿਹੜੀ ਮਰਜ਼ੀ ਸਟੇਟਮੈਂਟ ਲੈ ਲਓ ਇਨਕਮ ਦੀ, ਉਹ ਕਿਹੜੀ ਵੱਡੀ ਗੱਲ ਆ। ਉਹ ਕਹਿੰਦੇ ਭਲੇ ਲੋਕਾਂ ਉੱਥੇ ਨਹੀਂ ਚਾਹੀਦੀ, ਉਹ ਕੈਨੇਡੀਅਨ ਬੈਂਕ 'ਚ ਦਿਖਣੇ ਚਾਹੀਦੇ ਪੈਸੇ। ਸੋ ਉਹਦੇ ਬਾਰੇ ਸਾਨੂੰ ਦੱਸੋ। ਇੱਕ ਤਾਂ ਇਹ ਪਾਲਿਸੀ ਜਿਹੜੇ ਸੀਗੀ ਉਹ ਵਰਕ ਆਵਰ ਦੇ ਉੱਤੇ, ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ, ਉਹ ਆਪਾਂ ਮੇਰੇ ਖਿਆਲ 2-4 ਹਫ਼ਤੇ ਪਹਿਲਾਂ ਵੀ ਜ਼ਿਕਰ ਕੀਤਾ ਸੀ ਉਹਦੇ ਬਾਰੇ ਕਿ ਤੁਸੀਂ ਐਕਚੁਅਲੀ ਮੁੱਦਾ ਉਠਾਇਆ ਸੀ ਕਿ ਹਾਲੇ ਕੋਈ ਅਨਾਊਂਸਮੈਂਟ ਨਹੀਂ ਆਈ ਉਹਦੇ ਬਾਰੇ ਕਿ ਇਹਨਾਂ ਨੇ 40 ਆਵਰਸ ਤੋਂ 20 ਕਰਨੇ ਆ, ਕਿਉਂਕਿ ਜਦ ਤੱਕ ਨਹੀਂ ਆਉਂਦੀ ਕੋਈ ਅਨਾਊਂਸਮੈਂਟ ਅਤੇ ਉਹ ਡੀਫਾਲਟ 'ਤੇ 20 ਆਵਰ 'ਤੇ ਚਲਾ ਜਾਊਗਾ। ਉਹਦੇ ਬਾਰੇ ਹੁਣ ਥੋੜ੍ਹਾ ਚੇਂਜਿਸ ਹੋਇਆ, ਸਾਡੇ ਨਾਲ ਜ਼ਰਾ ਦੱਸੋ ਸਾਡੇ ਦਰਸ਼ਕਾਂ ਨੂੰ ਕੀ ਚੇਂਜਿਸ ਆਏ। ਜੀ, so Mr. Paul Shima ji, so this announcement came in yesterday only around 1:30 p.m. ਤਾਂ ਜਿਹੜੇ ਮੇਨ ਕੀ ਪੁਆਇੰਟਸ ਨੇ ਜੇ ਇਸ ਅਨਾਊਂਸਮੈਂਟ ਦੇ, ਉਹ ਇਹ ਹੈਗੇ ਨੇ। ਜੇ ਮੈਂ ਸਿਰਫ ਤੁਹਾਨੂੰ ਬਰੀਫ ਕਰਨਾ ਹੋਵੇ ਤਾਂ it says IRCC raises GIC requirements to 20,635, I mean $20,635 ਹੁਣ ਅਕਾਊਂਟ ਦੇ ਵਿੱਚ, GIC ਅਕਾਊਂਟ ਦੇ ਵਿੱਚ ਚਾਹੀਦੇ ਹੋਣਗੇ। ਇੰਟਰਨੈਸ਼ਨਲ ਸਟੂਡੈਂਟ ਨੂੰ ਸਟੱਡੀ ਪਰਮਿਟ ਅਪਲਾਈ ਕਰਨ ਦੀ ਇੱਕ ਕ੍ਰਾਈਟੇਰੀਆ ਸੈੱਟ ਕਰ ਦਿੱਤਾ ਗਿਆ ਆ। ਉਹਦਾ ਰੀਜ਼ਨ ਇਹ ਦਿੱਤਾ ਗਿਆ ਹੈ ਕਿ ਜਿਹੜੀ ਕਾਸਟ ਆਫ ਲਿਵਿੰਗ ਆ ਉਹ ਕੈਨੇਡਾ ਦੀ ਬਹੁਤ ਹੱਦ ਤੱਕ ਡਿਊ ਟੂ ਦੀ ਇਨਫਲੇਸ਼ਨ ਇਟ ਹੈਜ਼ ਗੋਨ ਹਾਈ ਟ੍ਰੀਮੈਂਡਸਲੀ, ਜਿਹਦਾ ਕਰਕੇ ਜਿੱਥੇ ਪਹਿਲਾਂ ਇੰਟਰਨੈਸ਼ਨਲ ਸਟੂਡੈਂਟ GIC ਅਕਾਊਂਟ ਦੇ ਵਿੱਚ $10,000 ਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਡਬਲ ਕਰਕੇ $20,635 ਕਰ ਦਿੱਤਾ ਗਿਆ ਹੈ। ਸੋ ਇਹ ਇੱਕ ਬਹੁਤ ਵੱਡਾ ਚੇਂਜ ਹੈ। ਦੇਖੋ, ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਤਾਂ ਪਹਿਲਾਂ ਹੀ ਜਿਹੜਾ ਬਰਡਨ ਸੀਗਾ ਕਾਸਟ ਆਫ ਲਿਵਿੰਗ, ਤਾਂ ਖੈਰ ਇੱਕ ਵਨ ਪਾਰਟ ਆਫ ਦ ਸਟੋਰੀ ਜਿਹੜਾ ਇੰਡੀਆ ਤੋਂ ਵੀ ਆਪਣੇ ਫੰਡ ਸ਼ੋ ਕਰਨੇ ਸੀ। ਕਈ ਸਟੂਡੈਂਟਸ ਵਾਸਤੇ ਤਾਂ ਸ਼ਾਇਦ ਇਹ ਚੈਲੰਜ ਪਹਿਲਾਂ ਹੀ ਓਵਰਰੂਲ ਕਰਨਾ ਬਹੁਤ ਟਫ ਸੀਗਾ। ਨਾਓ ਕਿਉਂਕਿ ਫੰਡਸ ਦੀ ਰਿਕੁਆਇਰਮੈਂਟ ਡਬਲ ਹੋ ਚੁੱਕੀ ਆ, probably I think it is a good news and the bad news at the same time too। ਕਿ good ਇਸ ਕਰਕੇ ਕਿ ਹੁਣ ਜਿਹੜਾ ਸਟੂਡੈਂਟਸ ਦੀ ਸਫਰਿੰਗ ਵੀਡੀਓਜ਼ ਦੇ via YouTube ਵੀਡੀਓਜ਼ ਜਾਂ ਫੇਸਬੁੱਕ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜੋ ਆਪਾਂ ਦੇਖ ਰਹੇ ਹਾਂ ਕਿ ਸਟੂਡੈਂਟਸ they were just living below the poverty line। ਜਸਟ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਗਵਰਨਮੈਂਟ ਨੇ ਪਾਲਿਸੀ ਲਿਆਂਦੀ ਹੈ। ਬਟ ਐਟ ਦ ਸੇਮ ਟਾਈਮ ਜਿਹੜੇ ਇੰਡੀਆ ਤੋਂ ਫੰਡਸ ਦੀ ਰਿਕੁਆਇਰਮੈਂਟ ਇੰਨੀ ਸਟਰੋਂਗ ਹੋਣ ਕਰਕੇ ਚਾਂਸਿਸ ਇਹ ਵੀ ਹੈਗੇ ਨੇ
ਕਿ ਜੋ ਸਟੂਡੈਂਟਸ ਦਾ ਰੁਝਾਨ ਹੈ ਮੇ ਬੀ ਉਹ ਕੈਨੇਡਾ ਦੀ ਤਰਫ ਥੋੜਾ ਘੱਟ ਹੋ ਸਕਦਾ ਹੈ ਵਿਚ ਇਜ਼ ਅਗੈਨ ਕਿਉਂਕਿ ਪ੍ਰੈਕਟੀਕਲੀ ਸਪੀਕਿੰਗ ਕਿਉਂਕਿ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਤੁਹਾਨੂੰ ਜੀ ਪਰਮਨੈਂਟ ਰੈਜ਼ੀਡੈਂਸੀ ਦਾ ਸਕੋਪ ਹੈਗਾ ਸੋ ਇਹ ਹੋਣਾ ਜਾਂ ਨਾ ਹੋਣਾ nobody knows about it but this ਜੀ is a big change second IRCC extends policy for international students to work over 20 hours in ਅੱਛਾ Canada until April 2024 so April 24 40 ਘੰਟੇ ਕੰਮ ਕਰ ਸਕਦੇ ਜਿਹੜਾ ਹੀ ਹੋਰ जी ਜਿਹੜੀ ਪਹਿਲਾਂ ਇਹ policy originally ਆਈ ਸੀ it was announced this temporary measure was announced last year in 2022 ਹੁਣ ਕਿਉਂਕਿ it was expiring in December this year ਜੀ 2023 now it has been extended to next year April 2024 ਮਤਲਬ which 40 is again a ਘੰਟੇ good news April ਕਿਉਂਕਿ 2024 ਦੇ ਐਂਡ ਤੱਕ ਇਹ ਹੈ ਕਰ ਸਕਦੇ ਆ ਕੰਮ ਸੇਮ ਹੀ international students they can work more than 20 hours per week ਦੇ ਕੈਨ yes ਵਰਕ you're ਮੋਰ right ਦੈਨ 20 ਆਵਰ ਓਕੇ ਜੀ ਸੋ ਇਹ ਘੱਟੋ ਘੱਟ ਉਹਨਾਂ ਨੂੰ ਐਡਜਸਟ ਕਰਨ ਦਾ ਟਾਈਮ ਦੇ ਦੇਗਾ ਤੇ ਮੈਂ ਦੇਖ ਰਿਹਾ ਸੀਗਾ ਕਨਵਰਟ ਕਰਕੇ ਕਰੰਸੀ ਨੂੰ $20,635 ਕਿੰਨੇ ਬਣ ਜਾਂਦੇ ਆ ਇੰਡੀਅਨ ਰੁਪੀਸ 1 ਕਰੋੜ at least 12 to 13 200 lakh 1 ਕਰੋੜ 2,66,478 $76 ਬਣ ਜਾਂਦੇ ਨਹੀਂ $20,000 ਦਾ ਮਿਸਟਰ ਪਾਲਚੀਮਾ ਜੀ ਅਗਰ ਤੁਸੀਂ 60 ਦੇ ਨਾਲ ਵੀ ਲਗਾਉਂਦੇ ਹੋ ਤੇ ਇਟ ਇਜ਼ ਨਾਟ 1 ਕਰੋੜ ਇਟ ਸ਼ੁੱਡ ਬੀ 12 ਲੱਖ ਸਮਥਿੰਗ ਅੱਛਾ 12 ਲੱਖ ਠੀਕ ਹੈ 12 ਲੱਖ ਹੋ ਗਿਆ ਸਹੀ ਗੱਲ ਹੈ ਉਹ ਮੈਨੂੰ ਨੇ ਕੋਸਟ ਡਿਫਰੈਂਟ ਠੀਕ ਹੈ 12,66,476 ਨਹੀਂ ਦੇਖੋ $20,635 ਨੂੰ ਅਗਰ ਤੁਸੀਂ INR ਦੇ ਵਿੱਚ ਕਨਵਰਟ ਕਰਦੇ ਹੋ ਤਾਂ ਇਟਸ ਕਲੋਜ਼ਰ ਟੂ 12 ਜਾਂ 13 ਲੱਖ ਸਾਡੇ ਸਾਡੇ ਤੇ 12-13 ਦੇ ਵਿਚਕਾਰ 12-13 ਲੱਖ ਦੇ ਵਿਚਕਾਰ ਆ ਗਿਆ ਯੂ نو ਵਟ ਵੈਨ ਆਈ ਡੂ ਥੀਸ ਥਿੰਗਸ ਮਾਈ ਮੈਥ ਟੀਚਰ ਇਨ ਹੈਵਨਸ ਹੀ ਇਜ਼ ਨੈਵਰ ਹੈਪੀ ਵਿਦ ਮੀ ਉਹਨੂੰ ਪਤਾ ਕਿ ਹਮੇਸ਼ਾ ਮਿਕਸ ਅਪ ਕਰਦਾ ਹੀ ਕਰਦਾ ਮੈਂ ਉਹ ਇੱਕ ਕੋਮਾ ਦੇਖਿਆ ਮੈਨੂੰ ਲੱਗਿਆ ਕਰੋੜ ਰੁਪਏ ਸੋ 12 ਲੱਖ ਰੁਪਇਆ ਇੰਡੀਆ ਤੋਂ ਲੈ ਕੇ ਆਣਾ ਕਈ ਵਾਰ ਐਡਾ ਵੱਡਾ ਵੀ ਨਹੀਂ ਗਾ ਲੋਕਾਂ ਕੋਲ ਮੈਂ ਦੇਖਿਆ ਉੱਥੇ ਪੈਸੇ ਹੈਗੇ ਆ 12-12 ਲੱਖ ਰੁਪਏ ਨਹੀਂ I totally get it Mr. Palchima ji the concern is like ਜੇ ਹੁਣ ਇਹ ਤਾਂ ਸਿਰਫ ਕਾਸਟ ਆਫ ਲਿਵਿੰਗ ਦੀ ਗੱਲ ਹੋ ਰਹੀ ਹੈ ਨਾ ਜਿੱਥੇ ਬੋਰਡਿੰਗ ਐਂਡ ਲੌਜਿੰਗ ਕਵਰ ਹੋ ਰਹੀ ਹੈ ਹਾਂਜੀ ਬਟ ਜਿਹੜਾ ਟਿਊਸ਼ਨ ਫੀਸ ਤਾਂ ਉਹ ਸੈਪਰੇਟ ਹੈ ਸੋ ਅੱਜ ਦੇ ਟਾਈਮ ਦੇ ਵਿੱਚ ਅਗਰ ਇੱਕ ਸਮੈਸਟਰ ਦੀ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਦੇਖੀ ਜਾਵੇ ਉਹ ਕਲੋਜ਼ਰ ਟੂ $10,000 ਆ ਸੋ ਅਗਰ ਕੋਈ ਇੰਡੀਆ ਤੋਂ ਇਸ ਵੇਲੇ ਆਉਣਾ ਚਾਹੇਗਾ ਤੇ 1 ਸਾਲ ਦੀ ਸਟੱਡੀ ਵੀ ਅਗਰ ਲੈ ਕੇ ਆਉਣਾ ਚਾਹੇਗਾ ਇਨਕਲੂਡਿੰਗ 20,000 ਫॉर GIC 20,000 for the fees we are talking about 40 grands just for 1 year and ਉਸਨੂੰ ਅਗਲੇ ਸਾਲ let's say ਅਗਰ ਕਿਸੇ ਨੇ 2 ਸਾਲ ਦਾ ਪ੍ਰੋਗਰਾਮ ਲਿੱਤਾ ਆ ਤੇ that ਉਹਨੂੰ ਟਾਈਮਸ ਤੁਸੀਂ ਲਗਾ ਲਓ ਕਿ ਉਹ ਐਜੂਕੇਸ਼ਨ ਜਿਹੜੀ ਆ ਉਹਦੀ ਕਾਸਟ ਇਸ ਵੇਲੇ 60 grands ਦੇ ਕਲੋਜ਼ਰ ਹੋਏਗੀ ਜੀ ਕਿਉਂਕਿ ਮੈਂ I deal with Alberta a lot Alberta ਦੇ ਵਿੱਚ ਅਸੀਂ ਜਿੰਨੇ ਵੀ ਹੁਣ ਕਾਲਜਸ ਮੋਸਟਲੀ ਜਿਹੜੇ ਅੱਛੇ ਪਬਲਿਕ ਕਾਲਜਸ ਨੇ ਉਹਨਾਂ ਦੀ ਤਾਂ ਫੀਸ ਤਕਰੀਬਨ 10 somewhere between a range between 95 to 10 ਹੈਗੀ ਹੈ ਹਾਂਜੀ ਹਾਂਜੀ ਔਰ ਇਹ ਇੱਕ ਸਾਲ ਦਾ ਖਰਚਾ ontario ਦੇ ਵੀ ਕੋਈ ਕਾਲਜਸ ਦੀ ਗੱਲ ਕਰੀਏ ਤੇ ਕੋਈ ਵੀ ਕਿਸੇ ਦੀ ਵੀ ਫੀਸ ਜਿਹੜੀ ਹੈ ਉਹ 17-18,000 ਮਤਲਬ ਰੇਂਜ 16 to 18,000 ਦੀ ਤਾਂ ਹੈ ਸੋ ਕਹਿਣ ਦਾ ਮਤਲਬ ਹੈਗਾ ਕਿ ਐਟਲੀਸਟ $36,000 ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਫੀਸ ਦੇ ਵਿੱਚ ਚਾਹੀਦਾ ਪਲੱਸ 20,000 on top which is again a big expense for anybody who's coming from a mediocre family $60,000 ਹੋ ਗਿਆ ਜੀ ਉਹ ਵੀ exactly just for 2 years ਬੇਅਰ 2 years ਮਿਨੀਮਮ ਨੈਸੈਸਿਟੀ ਦੇ ਨਾਲ ਆ exactly ਇਹਦੇ ਚ ਕਾਰਾਂ ਦੀ ਇੰਸ਼ੋਰੈਂਸ ਕਾਰਾਂ ਦੀ ਗੈਸ ਇਨਕਲੂਡ ਨਹੀਂ ਹੈਗੀ ਡੈਫੀਨਿਟਲੀ ਉਹ ਤਾਂ ਚਲੋ ਲਗਜ਼ਰੀ ਦੀ ਗੱਲ ਕਰ ਰਹੇ ਹਾਂ ਅਸੀਂ ਤਾਂ ਬੇਸਿਕ ਨੈਸੈਸਿਟੀਜ਼ ਮਤਲਬ ਬੇਸਿਕ ਅਮਾਉਂਟ ਹੈਗਾ ਜੇ ਤੁਸੀਂ ਉੱਧਰ ਵੀ ਜਾਣਾ ਹੈ ਤਾਂ ਤੁਹਾਨੂੰ ਫਿਰ ਐਡੀਸ਼ਨਲ ਫੰਡ ਲੈ ਕੇ ਆਉਣੇ ਪੈਣੇ ਆ ਤਾਂ ਕਿ ਤੁਸੀਂ ਰਿਸਪੈਕਟਫੁਲੀ ਰਹਿ ਸਕੋ ਕਿਸੇ ਜਗ੍ਹਾ ਉੱਤੇ ਠੀਕ ਹੈ ਜੀ ਵਧੀਆ ਗੱਲ ਹੈ ਕੋਈ ਆਨਲਾਈਨ ਕੋਰਸਿਸ ਬਾਰੇ ਵੀ ਕੋਈ ਉਹਨਾਂ ਨੇ ਜੀ ਇਹਦੀਆਂ ਦੋ ਹੋਰ ਕੀ ਪੁਆਇੰਟਸ ਮੈਂ ਐਕਸਪਲੇਨ ਕਰਨਾ ਚਾਹਾਂਗੀ ਜੀ 20 ਐਜ਼ ਆਫ ਓਕੇ ਸੋ ਇੱਕ ਹੋਰ ਟੈਂਪਰੇਰੀ ਮੈਜਰ ਅਨਾਉਂਸ ਕੀਤਾ ਗਿਆ ਸੀ ਜਿਹੜਾ ਕਿ ਇਸੇ ਈਅਰ 2023 ਦੇ ਵਿੱਚ ਹੀ ਅਨਾਉਂਸਮੈਂਟ ਆਈ ਸੀ that was regarding the extension so ਪੁਰਾਣੇ ਵਰਕ ਪਰਮਿਟ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਸੀ you know they got an extension for 18 months ਹੁਣ usually ਕੀ ਸੀਗਾ ਕਿ everybody was expecting another extension ਕਿ ਇੱਕ ਹੋਰ ਇੱਕ 18 months ਦੀ extension ਆ ਜਾਏਗੀ because
ਪੁਰਾਣਾ ਜਿਹੜਾ CRS ਸਕੋਰ ਅਗਰ ਤੁਸੀਂ ਜੀ ਇਸ ਸਾਲ ਦਾ ਐਨਾਲਿਸਿਸ ਦੇਖੋ, ਅਗਰ ਇਸ ਸਾਲ ਦੇ ਸਟੈਟਸ ਦੇਖੋ, ਤੇ ਇਟ ਇਜ਼ ਵੈਰੀ ਕਲੀਅਰ ਕਿ ਇਟ ਇਜ਼ ਵੈਰੀ ਹਾਈ ਐਟ ਦ ਮੋਮੈਂਟ। ਜੋ ਅੱਜ ਦੇ ਐਨਾਲਿਸਿਸ ਕਹਿ ਰਹੇ ਨੇ ਕਿ all program draw ਜਿਹੜਾ ਹੈ somewhere between 500 to 560 ਦੇ ਵਿੱਚ ਅਗਰ ਕਿਸੇ ਦਾ ਸਕੋਰ ਬਣ ਰਿਹਾ ਆ, only that candidate is eligible to apply under express entry all program draw। ਪਰ ਜਿਹੜੇ usual draws ਹੈਗੇ ਨੇ ਜਿਵੇਂ specific category specific let's talk about, if we talk about STEM category, we talk ਹੂੰ about healthcare ਜਾਂ French language proficiency ਜਾਂ transport truck driver, ਉਹਨਾਂ ਦਾ ਜਿਹੜਾ ਸਕੋਰ ਹੈ ਉਹ comparatively less ਹੈਗਾ। but what I'm trying to explain is कि अगर जो express entry ਦਾ current score general draw ਦਾ ਚੱਲ ਰਿਹਾ ਹੈ ਉਹ ਤਾਂ ਜੀ near to impossible ਹੈ ਇੱਕ international student ਵਾਸਤੇ ਉਹ score meet ਕਰਨਾ। so ਹੁਣ ਕਿਉਂਕਿ everybody was anticipating कि okay maybe another extension will be given by the government ਕਿਉਂਕਿ ਉਹਨਾਂ ਨੇ ਪਿੱਛੇ ਇੱਕ extension already ਦਿੱਤੀ ਸੀ in the as I mentioned last year। so ਹਾਂਜੀ ਹੁਣ ਉਹ extension because they are not provided with another extension ਜੀ ਜਿਹੜਾ it is very ਕੀ ਕਹਿੰਦੇ ਨੇ ਕਿ students ਵਾਸਤੇ they are feeling it's actually a bad news for them। ਮੇਰੀ ਕਾਫੀ ਆਪਣੇ ਹੀ clients ਨਾਲ ਗੱਲ ਹੋ ਰਹੀ ਸੀ। I have one client who is based in PEI, Prince Edward Island। so ਜੀ when he moved there, so I'm helping him with the provincial nomination, like we were discussing about his uh, key points in the file। so ਅੱਛਾ he ਜੀ was telling me ਕਿ ਮੈਮ ਦੇਖੋ ਪਹਿਲਾਂ ਜਿਨ੍ਹਾਂ ਤੋਂ ਕਈਆਂ ਦੇ ਵਰਕ ਪਰਮਿਟ ਫੈਬ ਦੇ ਵਿੱਚ ਐਕਸਪਾਇਰ ਹੋ ਰਹੇ ਸੀ ਤੇ ਹੀ ਵਾਸ ਟੈਲਿੰਗ ਮੀ ਕਿ ਹਰ ਇੱਕ ਨੂੰ ਇਹ ਬਹੁਤ ਹੌਸਲਾ ਸੀ ਕਿ obvious ਆ ਕਿ ਨਹੀਂ ਜੀ ਐਕਸਟੈਂਸ਼ਨ ਤਾਂ 18 months ਦੀ ਆਈ ਜਾਣੀ ਆ। but unfortunately because we have not seen any policy as such for the extension, so this is actually a bad news। ਜਿਨ੍ਹਾਂ ਦੇ December 31st 2023 ਤੱਕ ਐਕਸਪਾਇਰ ਹੋ ਰਹੇ ਨੇ, yes ਉਹਨਾਂ ਵਾਸਤੇ ਤਾਂ ਫਿਰ ਵੀ ਜਿਵੇਂ ਹੁਣ ਫॉर ਇੰਸਟੈਂਸ ਤੁਹਾਡਾ December 31st 2023 ਨੂੰ ਐਕਸਪਾਇਰ ਹੋ ਰਿਹਾ ਵਰਕ ਪਰਮਿਟ, ਆਫ ਕੋਰਸ ਜੀ ਦੇ ਕੈਨ ਅਪਲਾਈ ਫॉर ਦੀ ਐਕਸਟੈਂਸ਼ਨ। ਬਟ December 31st ਤੋਂ ਬਾਅਦ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਜਿਹੜਾ ਕਿ ਮੇਜਰ ਚੰਕ ਜਿਹੜੀ ਆ ਮੇਜਰ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰੀ ਆ ਉਹ ਨੈਕਸਟ ਈਅਰ ਫਾਲ ਕਰ ਰਹੀ ਹੈ ਨਾ ਕਿ ਇਸ ਸਾਲ ਦੀ ਐਂਡ ਤੇ, ਉਹਨਾਂ ਵਾਸਤੇ ਬੈਡ ਨਿਊਜ਼ ਆ। ਇਟ ਇਜ਼ ਐਕਚੁਅਲੀ ਅ ਬੈਡ ਨਿਊਜ਼ ਫॉर them। ਓ ਆਈ but ਸੀ anybody ਜਿਨ੍ਹਾਂ ਦਾ ਪੂਰਾ December 31 ਤੱਕ ਦਾ ਵਰਕ ਪਰਮਿਟ ਹੈ, yes still have a room to apply for the extension। so ਅੱਛਾ that is ਜਿਹੜੇ all। ਜਨਵਰੀ ਚ ਫਾਲ ਕਰਦੇ ਆ ਉਹ ਅਪਲਾਈ ਨਹੀਂ ਕਰ ਸਕਦੇ ਐਕਸਟੈਂਸ਼ਨ ਵਾਸਤੇ। ਨਹੀਂ ਜੀ ਨਹੀਂ। ਵਾਹ ਇਹ ਜਿਹੜੀ ਟਰਮ ਆ ਉਹ it is no more extensions for PGWP holders after December 31st 2023। ਚਾਹੇ ਤੁਹਾਡਾ January 1st ਨੂੰ ਹੀ ਕਿਉਂ ਨਹੀਂ ਖਤਮ ਹੋ ਰਿਹਾ, still you do not fall under this ਤੇ ਉਹ category। ਜਿਹੜਾ ਜਨਵਰੀ 1 ਨੂੰ ਖਤਮ ਹੋ ਰਿਹਾ ਉਹ ਦਸੰਬਰ, ਅੱਛਾ ਇਹ ਨਹੀਂ ਕਿ 2 ਦਿਨ ਪਹਿਲਾਂ ਅਪਲਾਈ ਕਰ ਦੇਣ ਐਕਸਟੈਂਸ਼ਨ ਵਾਸਤੇ, ਉਹ ਵੀ ਨਹੀਂ ਕਰ ਸਕਦੇ। ਨਹੀਂ ਪਰ ਤੁਹਾਡੀ ਜਦੋਂ ਤੁਹਾਡਾ ਐਂਡ ਡੇਟ ਹੀ ਜਿਹੜੀ ਐਕਸਪਾਇਰੀ ਡੇਟ ਆ ਉਹੀ ਮੈਂਸ਼ਨ January 1st 2024 ਹੈ, ਤੇ ਉਹ ਫਿਰ ਆਪਾਂ ਕਿਵੇਂ ਉਹ ਤਾਂ ਉਸ ਪਾਲਿਸੀ ਦੇ ਅੰਡਰ ਫਾਲੋ ਹੀ ਨਹੀਂ ਨਾ ਕਰੂਗਾ। ਇਟਸ ਬੇਸਡ ਔਨ ਦੀ ਐਕਸਪਾਇਰੀ ਡੇਟ। ਬੇਸਿਕਲੀ ਤੁਹਾਡੇ ਕੋਲ ਕੀ ਬਾਲ ਪਾਰਕ ਪਰਸੈਂਟੇਜ ਹੈਗੀ ਹੈ ਕਿ ਕਿੰਨੀ ਪਰਸੈਂਟੇਜ ਜਿਹੜੀ ਆ ਉਹ ਜਨਵਰੀ ਚ ਫਾਲ ਕਰਦੇ ਆ ਜਾਂ ਕਿੰਨੇ ਪਹਿਲਾਂ ਹੁੰਦੇ ਆ? nobody would have that stats because ਉਹ ਓਕੇ ਤਾਂ ਮੇਰੇ ਖਿਆਲ ਇਮੀਗ੍ਰੇਸ਼ਨ IRCC ਤੋਂ ਬੈਟਰ ਕਿਸੇ ਹੋਰ ਕੋਲ ਸਟੈਟਸ ਦੈਟਸ ਹੋ ਨਹੀਂ ਓਕੇ, ਸਕਦੇ ਮੇਰੇ because ਦਿਮਾਗ 'ਚ ਵੈਸੇ ਹੀ immigration ਆ ਗਿਆ। ਸੋ IRCC would have the stats, nobody else would। But ਜੀ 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 yes, the announcement says कि until December 31st 2023 ਜਿਹਦਾ ਵੀ ਜੀ ਕੋਈ work permit PGWP expire ਕਰ ਰਿਹਾ ਹੈ, they are eligible to apply for extension, but not for any of the PGWPs ਜਿਨ੍ਹਾਂ ਦੇ extension ਜਿਹੜੀ ਆ, ਜਿਨ੍ਹਾਂ ਦਾ work permit ਜਿਹੜਾ ਆ ਉਹ next year expire ਕਰ ਰਿਹਾ। so ਸਹੀ ਗੱਲ ਆ। that is the that is as per the announcement of Mr. Mark Miller। ਹੂੰ okay, so ਇੱਕ ਹੋਰ ਇਹਦੇ ਵਿੱਚ point ਆਇਆ, ਇੱਕ ਹੋਰ point ਇਸ announcement ਦੇ accordingly announce ਕੀਤਾ ਗਿਆ ਆ। so that is ਕਿ ਪਹਿਲਾਂ international students post COVID there was no such provision ਜਿੱਥੇ ਕਿ 50% ਤੁਸੀਂ ਅਗਰ ਐਜੂਕੇਸ਼ਨ ਆਨਲਾਈਨ ਰਹਿ ਰਹੇ ਹੋ, 50% in person ਰਹਿ ਰਹੇ ਹੋ, ਤੇ ਯੂਜੂਅਲੀ ਤੁਹਾਨੂੰ PGWPs ਇਸ਼ੂ ਨਹੀਂ ਕੀਤੇ ਜਾਂਦੇ ਸੀ। ਬਟ ਹਾਂਜੀ ਹੁਣ ਐਸ ਪਰ ਦ ਨਿਊ ਅਨਾਉਂਸਮੈਂਟ, ਕਿਉਂਕਿ ਇਹ ਵੀ ਟੈਂਪਰੇਰੀ ਪਬਲਿਕ ਪਾਲਿਸੀ ਸੀ ਕਿ ਅਗਰ ਤੁਹਾਡੀ ਐਜੂਕੇਸ਼ਨ 50% ਆਨਲਾਈਨ ਆ, 50% in person ਆ, still you're eligible for a post graduation work permit of 3 years। 3 years ਇਸ ਕਰਕੇ ਮੈਂ ਕਹਿ ਰਹੀ ਹਾਂ because usually
ਅਗਰ ਤੁਸੀਂ 50% ਆਨਲਾਈਨ 50% ਇਨ ਪਰਸਨ 16 ਮੰਥਸ ਡਿਪਲੋਮਾ ਦੀ ਗੱਲ ਕਰ ਰਹੇ ਹੋ then yes you are eligible to apply for 3 years. ਓਕੇ So ਇਹ policy ਜਿਹੜੀ ਆ it is it continues to be in place and it is as per the policy agar ਤੁਹਾਡਾ if you have applied for your study permit post September 1 ਜੀ 2024 you fall under this category. ਪਰ ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਗਵਰਨਮੈਂਟ ਨੇ ਇੱਕਦਮ ਐਡਾ ਜ਼ਬਰਦਸਤ ਝਟਕਾ ਜਿਹੜਾ ਦਿੱਤਾ ਸਟੂਡੈਂਟਸ ਨੂੰ ਦੈਟ ਰੀਅਲੀ ਇਜ਼ ਅ ਹਿਊਜ ਸ਼ੌਕ। ਇਹ ਕਹਿੰਦੇ ਆ ਕਿ ਡੈਕੇਡਸ ਤੋਂ $10,000 ਚੱਲਦਾ ਆ ਰਿਹਾ ਸਸਟੇਨੈਂਸ ਅਲਾਉਂਸ It for a good amount of time I would say ਫॉर ਅ ਗੁੱਡ ਮੇਰੇ ਖਿਆਲ ਨਾਲ, ਅਮਾਊਂਟ। if I'm not wrong ਕਿਉਂਕਿ ਮੈਨੂੰ to be honest I think it was announced somewhere in probably 2015 or 16 ਤੇ ਉਸ ਤੋਂ ਬਾਅਦ ਹੁਣ GIC ਦੀ ਜਿਹੜੀ amount ਆ ਉਹ double ਕਰ ਦਿੱਤੀ ਗਈ ਹੈ। It's not we are ਜੀ not even talking about ਕਿ ਇੱਕ percentage add ਕੀਤੀ ਗਈ ਹੈ 10% 20% we are saying ਕਿ ਉਹ 50% more ਜੀ so ਉਹੀ 10,000 ਮੈਂ has ਗੱਲ been ਕਰਨ doubled ਲੱਗਾ to ਸੀਗਾ 20,000. ਕਿ ਕਿਉਂਕਿ ਮਾਰਕ ਮਿਲਰ ਸਾਹਿਬ ਨੇ ਹੁਣ ਕੀਤੀ ਆ ਜਿਹੜੇ ਕੰਜ਼ਰਵੇਟਿਵ ਦੇ ਲੀਡਰ ਹੈਗੇ ਆ ਉਹ ਬੜੀ ਦੇਰ ਤੋਂ ਇੱਕ ਕਿਸਮ ਦਾ ਏਜੰਡਾ ਹੀ ਹੈ ਕਿ ਉਹ ਇਹ ਜਿਹੜੀ ਸਟੂਡੈਂਟ ਇਮੀਗ੍ਰੇਸ਼ਨ ਸਟੱਡੀ ਪਰਮਿਟ ਜਿਹੜੇ ਹੈਗੇ ਆ ਦੇ ਆਰ ਬੈਕ ਡੋਰ ਟੂ ਪੀਅਰਸ਼ਿਪ ਉਹ ਉਸ 'ਤੇ ਬੜਾ ਫੋਕਸ ਕਰ ਰਹੇ ਆ। ਅਤੇ ਇਹ ਮੈਨੂੰ ਲੱਗਦਾ ਕਿ ਇਹਨਾਂ ਨੇ ਵੀ ਉਸੇ ਪ੍ਰੈਸ਼ਰ ਅੰਡਰ ਕਿ ਉਹਨੂੰ ਉਹਦਾ ਜਿਹੜਾ ਰੋਲ ਆ ਆਪਾਂ ਉਹਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਨੇ ਇੱਕੋ ਇੱਕ ਅਨਾਊਂਸਮੈਂਟ ਕੀਤੀ। ਇੱਕ ਮੈਂ ਗੈਸ ਹੀ ਕਰ ਰਿਹਾ ਆਮ ਨੋਟ ਏ ਪੋਲੀਟੀਕਲ ਐਨਾਲਿਸਟ ਪਰ ਇਹੀ ਮੈਂ ਗੱਲ ਜੋ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਜੇ ਪਿਛਲੇ 10 ਸਾਲ ਤੋਂ ਵੀ ਚੱਲ ਰਹੀ ਹੈ ਇਹ ਅਤੇ ਦੇਖੋ ਹੁਣ 10 ਸਾਲ ਜਿਉਂ-ਜਿਉਂ ਇਨਫਲੇਸ਼ਨ ਵੱਧਦੀ ਹੈ ਉੱਦਾਂ ਕਿਉਂ ਨਹੀਂ ਹਰ ਸਾਲ ਉਹਨੂੰ ਚੇਂਜ ਕਰਦੇ ਭਈ ਇਸ ਸਾਲ ਜਿਹੜੀ ਸੀ 10,000 ਸੀ ਅਗਲੇ ਸਾਲ ਤੁਹਾਨੂੰ 10,500 ਲੈ ਕੇ ਆਉਣੇ ਪੈਣੇ ਆ ਜਾਂ 11,000 ਲੈਣੇ ਪੈਣੇ ਉਹ ਇੰਨਾ ਸ਼ੌਕ ਹੀ ਨਹੀਂ ਸੀ ਲੱਗਣਾ ਜਿਹੜਾ ਹੁਣ ਇੱਕਦਮ ਆਪਣੀ ਨਲਾਇਕੀ ਕਰਕੇ ਇੱਕਦਮ ਡਬਲ ਕਰ ਦਿੱਤਾ ਇਹਨਾਂ ਨੇ। ਨਹੀਂ ਡੈਫੀਨੇਟਲੀ ਇਟ ਇਜ਼ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਆਰ ਬ੍ਰਿੰਗਿੰਗ ਮੇਰੇ ਖਿਆਲ ਨਾਲ ਇਟਸ ਨਾਟ ਜਸਟ ਅਬਾਊਟ ਕਿ ਜਿਹੜੇ ਫਾਈਨੈਂਸ਼ੀਅਲ ਕੱਲਾ ਅਗਰ ਤੁਸੀਂ ਗੱਲ ਕਰੋ ਦੇ ਆਰ ਯੰਗ ਲੇਬਰ they are young immigrants ਜਿਨ੍ਹਾਂ ਦੇ ਕੱਲ੍ਹ ਨੂੰ ਫਿਊਚਰ ਪਲਾਨਸ ਉਹਨਾਂ ਨੇ ਇੱਥੇ ਹੀ ਰਹਿਣਾ ਉਹਨਾਂ ਨੇ ਆਪਣੀ ਫੈਮਿਲੀ ਵੀ ਇੱਥੇ ਹੀ ਐਸਟੈਬਲਿਸ਼ ਕਰਨੀ ਆ ਸੋ ਕੀਪਿੰਗ ਆਲ ਦੈਟ ਇਨ ਮਾਈਂਡ ਇਹ ਇੱਕ ਬਹੁਤ ਮਤਲਬ ਆਈ ਵੁੱਡ ਸੇ ਇੱਕ ਉਹ ਫੈਕਟਰ ਹੈ ਕਿ ਜਿਹਨੂੰ eliminate ਨਹੀਂ ਉਹ ਕਰ ਸਕਦੇ they cannot you know they cannot even say ਕਿ okay the international students ਜਿਹੜੇ ਆ they have contributed a lot and they're still contributing a lot to Canadian economy and given all of these benefits I doubt it कि ਇਹ policy ਨੂੰ ਕਿਤੇ ਨਾ ਕਿਤੇ twist ਕਰਨ ਦੀ try ਕਰਨਗੇ ਕਿ international students ਨੂੰ ban ਕੀਤਾ ਜਾਵੇ ਜਾਂ ਇੱਦਾਂ ਦਾ that's not the case they will and they're still bringing good amount of international students every year yes ਜਿਹੜੀ tuition fees ਦੇ ਨਾਲ ਇੱਕ ਜਿਹੜੀ living expenses ਦੀ requirement ਜੋ ਕਿ GIC ਦੇ via meet ਹੁੰਦੀ ਹੈ ਉਹਨੂੰ ਵਧਾਉਣ ਦਾ ਪਰਪਸ ਇਹਨਾਂ ਦਾ ਇਹੀ ਹੈ ਕਿ ਜਿਹੜੇ ਇੱਕ ਜੈਨੂਇਨ ਇੰਡੀਆ ਤੋਂ ਜਿਹੜੀ ਇੱਕ ਜੈਨੂਇਨ ਅਫੋਰਡੇਬਿਲਿਟੀ ਕਲਾਸ ਜਾਂ ਇਫ ਆਈ ਹੈਵ ਟੂ ਪੁੱਟ ਇਟ ਇਨ ਸਿੰਪਲ ਵਰਡਸ ਕਿ ਅਗਰ ਅਪਰ ਮਿਡਲ ਕਲਾਸ ਦੀ ਗੱਲ ਕਰੀਏ ਤਾਂ ਆਈ ਥਿੰਕ ਉਹਨਾਂ ਦੀ ਅਫੋਰਡੇਬਿਲਿਟੀ ਸਟਿਲ ਰਹੇਗੀ ਗਿਵਨ ਆਲ ਆਫ ਥੀਸ ਚੇਂਜਸ ਪਰ ਇੱਕ ਮੀਡੀਓਕਰ ਐਂਡ ਇੱਕ ਅੰਡਰ ਪਾਵਰਟੀ ਲਾਈਨ ਤੋਂ ਕਿਸੇ ਵਾਸਤੇ ਆਪਣੇ ਕਿਡ ਨੂੰ ਇੱਥੇ ਭੇਜ ਕੇ ਪੜਾਉਣਾ ਆਈ ਥਿੰਕ ਇਟ ਵਿਲ ਬਿਕਮ ਅ ਡ੍ਰੀਮ ਇਵੈਂਚੁਅਲੀ ਬਿਕਾਜ਼ ਦੇਖੋ ਜੀ ਜਿਨ੍ਹਾਂ ਕੋਲ ਤੇ ਪੈਸੇ ਹੈਗੇ ਆ ਹੁਣ ਚੰਡੀਗੜ੍ਹ ਦੇ ਤੁਸੀਂ 1-2 ਸੈਕਟਰਾਂ ਚਲੇ ਜਾਓ 4 ਸੈਕਟਰਾਂ ਚਲੇ ਜਾਓ ਉੱਥੇ ਤਾਂ 2-2 ਕਨਾਲ ਦੀਆਂ ਕੋਠੀਆਂ ਤੇ 50-50 ਉੱਥੇ ਲੇਬਰ ਰੱਖੀ ਹੋਈ ਆ ਉਹਨਾਂ ਮਕਾਨਾਂ 'ਚ ਘਰ ਰਹਿੰਦਾ ਕੋਈ ਨਹੀਂ ਗਾ ਕੋਈ ਚੀਫ ਸੈਕਟਰੀ ਆ ਕੋਈ ਸੈਕਟਰੀ ਆ ਕੋਈ ਇਹ ਆ ਕੋਈ ਉਹ ਆ ਕੋਈ ਹਾਈ ਪੁਲਿਸ ਆਫਿਸਰ ਹੈ ਨਾ ਜੀ ਕੋਈ ਬਹੁਤ ਵੱਡੇ ਇੰਡਸਟਰੀਅਲਿਸਟ ਹੈਗੇ ਆ ਉਹਨਾਂ ਲਈ ਤਾਂ ਬਾਹਰ ਆਉਣਾ ਇੱਕ ਸ਼ੌਂਕ ਹੀ ਆ ਕਿ ਚੱਲ ਪੁੱਤਰਾ ਜਾ ਪੜ੍ਹਿਆ ਉੱਥੇ ਜਾ ਕੇ ਬਾਹਰ ਅਤੇ ਤੇਰਾ ਇੱਕ ਠੱਪਾ ਲੱਗ ਜੂਗਾ ਕਿ ਫੋਰਨ ਟ੍ਰੇਨਡ ਹੈਗਾ ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਇੱਥੇ ਸੈੱਟ ਹੋਏ ਜਾਂ ਨਾ ਸੈੱਟ ਹੋਏ ਦੇ ਕੈਨ ਅਫੋਰਡ ਦਿਸ ਕਾਈਂਡ ਆਫ ਮਨੀ ਪਰ ਜਿਹੜੀ ਮੇਜਰ ਚੰਕ ਹੈਗੀ ਆ ਉਹ ਪਰਿਵਾਰ ਧੱਕਾ ਧੁੱਕਾ ਲਾ ਕੇ ਇੱਧਰੋਂ ਉੱਧਰੋਂ ਮੰਗ ਕੇ ਮਕਾਨਾਂ ਨੂੰ ਗਿਰਵੀ ਰੱਖ ਕੇ ਜ਼ਮੀਨਾਂ ਨੂੰ ਗਿਰਵੀ ਰੱਖ ਕੇ ਉਹ ਜਿਹੜੇ ਬੱਚਿਆਂ ਨੂੰ ਭੇਜਦੇ ਕਿ ਚੱਲ ਇਹਦਾ ਫਿਊਚਰ ਬਣ ਜੂਗਾ ਅਤੇ ਸਾਡੇ ਜਿਹੜੇ ਕਰਜ਼ੇ ਲਾਹ ਦੂਗਾ ਮੈਂ ਤਾਂ ਕਈਆਂ ਨੂੰ ਜਾਣਦਾ ਜਦੋਂ ਜਾਣਿਆ ਤਾਂ ਸਾਡੀ ਆਮ ਹੀ ਗੱਲ ਹੁੰਦੀ ਆ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਨੇ ਕਿ ਸੂਦ 'ਤੇ ਪੈਸੇ ਲੈ ਕੇ ਆਪਣੇ ਬੱਚੇ ਬਾਹਰ ਭੇਜੇ ਹੋਏ ਆ ਬੱਚਿਆਂ ਨੇ ਉਹ ਪੈਸੇ ਉਤਾਰੇ ਵੀ ਆ ਉਹਨਾਂ ਨੇ ਕਰਜ਼ਾ ਉਤਾਰਿਆ ਵੀ ਆ
ਕਈ ਰਿਸਪੋਂਸੀਬਲ ਬੱਚੇ ਵੀ ਇੱਥੇ ਹੈਗੇ ਆ ਜਿਨ੍ਹਾਂ ਨੇ ਇਹ ਕੰਮ ਕੀਤੇ ਆ। ਉਹਨਾਂ ਲਈ ਇਹ ਜਿਹੜੀ ਹੈ ਨਾ ਮੁਸ਼ਕਲ ਹੋ ਜਾਣੀ ਬਹੁਤ ਜ਼ਿਆਦਾ। ਤੇ ਚਲੋ ਦੇਖਦੇ ਹਾਂ, ਗਵਰਨਮੈਂਟ ਹੈਜ਼ ਟੂ ਡੂ ਵਾਟ ਦੇ ਹੈਵ ਟੂ ਡੂ, ਪਰ ਵਾਟ ਕੈਨ ਗੁਰਲੀਨ ਔਜਲਾ ਡੂ ਟੂ ਹੈਲਪ ਥੀਸ ਗਾਇਜ਼ ਇਜ਼ ਮੇਜਰ ਕੁਐਸਚਨ। Well, Mr. Paul Chimaji, I am always one call away, and ਇੰਟਰਨੈਸ਼ਨਲ ਸਟੂਡੈਂਟਸ ਨੂੰ ਮੇਰੀ ਇੱਕ ਇਹੀ ਰਾਏ ਹੈ ਕਿ ਦੇਖੋ ਹੁਣ ਬਹੁਤ ਚਾਂਸਸ ਹੋਣਗੇ ਕਿ ਇੰਡੀਆ ਤੋਂ ਪੈਕੇਜ ਸਿਸਟਮ ਐਂਡ ਦਿਸ ਦੈਟ ਦੇ ਵਿੱਚ, ਕਿਉਂਕਿ ਸਾਹਮਣੇ ਵਾਲੀ ਪਾਰਟੀ ਨੂੰ ਇੱਕ ਮੇਜਰ ਚੰਕ ਦਿਖ ਰਿਹਾ ਵੀ ਇਨਵੈਸਟਮੈਂਟ ਦਾ ਮੇਜਰ ਚੰਕ ਹੈਗਾ ਇੱਕ ਇੱਕ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਮੀਡੀਓਕਰ ਕਲਾਸ ਵਾਸਤੇ। ਸੋ ਉਹਨਾਂ ਵਾਸਤੇ ਬੇਸਿਕਲੀ ਇਹ ਚੈਲੰਜ ਜਿਹੜੀ ਆ ਉਹ ਦੇ ਵਿਲ ਟਰਾਈ ਟੂ ਟਰਨ ਇਟ ਇਨਟੂ ਓਪਰਚੁਨਿਟੀ। ਜਿਹੜੇ ਏਜੰਟਸ ਬੈਠੇ ਨੇ ਉਹ ਯੂਜੂਅਲੀ ਕੀ ਕਰਦੇ ਨੇ, ਪੈਕੇਜ ਸਿਸਟਮ ਆਫਰ ਕਰ ਦਿੰਦੇ ਨੇ ਐਂਡ ਦੇ ਟਰਾਈ ਟੂ ਪਲੇ ਔਰ ਦੇ ਟਰਾਈ ਟੂ ਮੇਕ ਇਟ more lucrative. All I can say is please do not fall prey to all these stories and all these fake news and everything else in the market. Reason being because if they're trying to do it and if they're trying to make it look lucrative for you, I mean honestly ਇਹ ਚੀਜ਼ਾਂ ਇਸ ਤਰ੍ਹਾਂ ਨਹੀਂ ਵਰਕਆਊਟ ਕਰਦੀਆਂ। ਅਗਰ ਮੇਬੀ ਉਹਦੇ ਵਿੱਚ ਤੁਹਾਨੂੰ ਫੇਕ ਆਫਰ ਦੇ ਦਿੱਤਾ ਜਾਵੇ, ਚਾਹੇ ਹੁਣ IRCC ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਟ੍ਰਿਕਟ ਹੈ। ਬਿਲਕੁਲ ਸਹੀ Even ਗੱਲ there ਹੈ। is an yes, they have launched an what do you call I'm not too sure about what tool that is, but they have recently announced that they have launched a tool which will help in the verification of the The LOA, letter offer of letters acceptance. Yes, ਜੀ yes. So given all of this, I would recommend audience ਕਿ ਤੁਸੀਂ ਇੱਕ ਪ੍ਰਮਾਣਿਤ ਇੱਕ CICC ਪ੍ਰਮਾਣਿਤ ਕਿਸੇ ਕੰਸਲਟੈਂਟ ਜਾਂ ਕੋਈ ਮੈਂਬਰ ਆਫ LSO ਲਾਇਰ ਕੋਲ ਜਾ ਕੇ ਹੀ ਆਪਣੀ ਫਾਈਲ ਜਿਹੜੀ ਆ ਅੱਗੇ ਪ੍ਰੋਸੀਡ ਕਰਾਓ। Please do not fall prey to any lucrative stories or any agents who are trying to sell the dream just by saying ਕਿ ਠੀਕ ਹੈ ਜੀ ਤੁਹਾਡੀ ਮਨੀ ਤੁਹਾਨੂੰ ਅਸੀਂ ਪੈਕੇਜ ਸਿਸਟਮ ਕਰ ਦਾਂਗੇ। ਹੁਣ ਤਾਂ ਉਹਨਾਂ ਕੋਲ ਜ਼ਿਆਦਾ ਚਾਂਸਸ ਨੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ to sell their dream. So ਜੀ ਜੀ, ਜਦੋਂ ਚੀਜ਼ਾਂ please ਟਫ try ਹੁੰਦੀਆਂ to ਉਦੋਂ ਹੀ ਉਹ ਵਲਨਰੇਬਿਲਟੀ ਵੱਧ ਜਾਂਦੀ ਲੋਕਾਂ ਦੀ, ਤੇ ਉਦੋਂ ਹੀ ਇਹ ਬੈਨੀਫਿਟ ਉਠਾਉਂਦੇ ਆ ਉਸ ਚੀਜ਼ ਦਾ। ਬਿਲਕੁਲ ਸਹੀ ਗੱਲ ਹੈ। exactly. ਤੇ ਮੈਂ ਵੀ ਇਹੀ ਕਹੂੰਗਾ ਕਿ ਰਾਈਟ ਇਨਫੋਰਮੇਸ਼ਨ ਲੈਣ ਲਈ ਰਾਈਟ ਬੰਦੇ ਨੂੰ ਲੱਭਣਾ ਬੜਾ ਜ਼ਰੂਰੀ ਆ। ਤੇ ਜਦੋਂ ਤੁਹਾਨੂੰ ਲੱਗੇ ਨਾ ਕਿ ਆਹ ਬੰਦਾ ਜਿਹੜੀ ਗੱਲ ਕਰ ਰਿਹਾ ਹੈ ਬਹੁਤ ਹੀ ਮਤਲਬ ਟੂ ਗੁੱਡ ਟੂ ਬੀ ਟਰੂ ਹੈ, ਤੇ ਤੁਹਾਨੂੰ ਤਾਂ ਉੱਥੇ ਸ਼ੂਟ ਵੱਟ ਕੇ ਭੱਜ ਲੈਣਾ ਚਾਹੀਦਾ ਭਾਈ, ਇਹ ਤਾਂ ਦੁਨੀਆ ਜਿੰਨਾ ਦੂਰ ਜਾ ਸਕਦੇ ਆ ਚੱਲ ਜੀ। ਤੇ ਦੂਸਰੀ ਗੱਲ ਇਹ ਹੈ ਕਿ ਕੀਪ ਪੋਜ਼ਿਟਿਵਿਟੀ ਇਨ ਯੂਰ ਮਾਈਂਡ। ਟਿਕਟੋਕ 'ਤੇ ਹਜ਼ਾਰ ਵੀਡੀਓਜ਼ ਨੇ, ਹਰ ਇੱਕ ਦਾ ਆਪਣਾ ਅੰਦਾਜ਼ ਹੈ ਗੱਲ ਕਰਨ ਦਾ। ਕਈ ਤੁਹਾਨੂੰ ਸਕੇਅਰ ਕਰ ਰਹੇ ਹੈ, ਕਈ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹੈ, ਕਈ ਤੁਹਾਨੂੰ ਮਤਲਬ ਕਹਿ ਰਹੇ ਕਿ ਕੋਈ ਗੱਲ ਨਹੀਂ ਸਭ ਠੀਕ ਠਾਕ ਹੈ, ਉਤਸ਼ਾਹਿਤ ਕਰ ਰਹੇ ਹੈ। ਸੋ ਸਟੇ ਪੋਜ਼ਿਟਿਵ। ਜੋ ਵੀ ਹੈ ਸੋ ਹੈ, ਸਰਕਾਰੀ ਮਸਲੇ ਹੈ ਤੇ ਕਿਹੜਾ ਬੰਦਾ ਇਹਨਾਂ 'ਚ ਮੈਡਲਿੰਗ ਕਰ ਸਕਦਾ। ਗੁਰਲੀਨ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਪ੍ਰੋਗਰਾਮ Thank you ਜੁੜਦੇ so ਹੋ, much, Mr. ਬੜਾ Paul. ਇੰਪੋਰਟੈਂਟ Thank you ਕਰਦੇ ਹੋ। so ਕੁਛ much. ਹੋਰ ਗੱਲ ਕੋਈ ਰਹਿ ਗਈ ਹੋਏ ਤਾਂ ਪਲੀਜ਼ ਜੇ ਮੈਂ ਨਾ ਪੁੱਛ ਸਕਿਆ ਤਾਂ ਤੁਸੀਂ ਦੱਸ ਸਕਦੇ ਹੋ। ਜੀ। So just to add on, ਅੱਜ ਦੀ ਜਿਹੜਾ draw ਆਇਆ ਹੈਗਾ STEM category ਦਾ, ਜੀ ਜੀ it is 481 ਤੇ ਅਨਾਉਂਸ ਹੋਇਆ ਹੈਗਾ। So Sierra score of the lowest candidate is 481. ਫਿਰ ਇੱਕ draw ਕੱਲ ਵੀ ਅਨਾਉਂਸ ਹੋਇਆ ਸੀ December 7th ਨੂੰ, that was for 470 French language proficiency. And ਉਸ ਅੱਛਾ ਤੋਂ ਪਹਿਲਾਂ ਇੱਕ general draw ਅਨਾਉਂਸ ਹੋਇਆ and that was for 561. And this was for December 6th. So it is a very all I can say is like ਤੁਹਾਡੇ ਕੋਲ express entry ਦੇ ਵਿੱਚ ਅਗਰ opportunity ਤੁਸੀਂ ਦੇਖੋ, that is basically if you're more focused or more specific occupation specific category ਦੇ ਇਹਦੇ ਵਿੱਚ major chances ਹੈਗੇ ਨੇ rather than going for a general draw. So audience, if you have any further questions related to the recent announcement of Mr. Mark Miller, or jo agar thonu koi express entry de related, koi draw system de ਨਾਲ related koi questions howe, please reach out to me at 647-465-8894. I am just one call away. Thank you so much, Mr. Paul Chima. ਨੋ ਪ੍ਰੋਬਲਮ ਜੀ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਸੀਂ ਮੇਰੇ ਕਹਿਣ ਤੇ ਅਰਲੀ ਆ ਗਏ ਅੱਜ। ਤੁਸੀਂ ਬਸ ਮੈਨੂੰ Not ਅੱਜ a problem. ਮੁਬਾਰਕਬਾਦ ਵੀ ਦੇ ਸਕਦੇ ਹੋ।
Yes, I should. Anyways, I just have a meeting and my client is just waiting outside. Thank you so much, guys. Thank you. ਤੁਸੀਂ ਮੈਨੂੰ ਮੁਬਾਰਕਬਾਦ ਦੇ ਬਗੈਰ ਤਾਂ ਜਾ ਨਹੀਂ ਨਾ ਸਕਦੇ। ਚਲੋ ਚਲੇ ਗਏ ਆ ਜੀ। ਸੋ ਸ਼ੀ ਜਸਟ ਲੈਫਟ ਸੋ ਕੁਇਕ। ਵੀ ਟੋਟਲੀ ਅੰਡਰਸਟੈਂਡ। ਉਹਨਾਂ ਦੇ ਜਿਹੜੇ ਕਲਾਇੰਟ ਬਾਹਰ ਬੈਠੇ ਸੀਗੇ। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਫਿਰ ਮੁੜ ਕੇ ਵਾਪਸ ਆਉਂਦੇ ਹਾਂ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਪੇਜ 24 ਦੇ ਵਿੱਚ ਤੁਹਾਡਾ ਫੇਰ ਸਵਾਗਤ ਹੈ ਜੀ। ਤੁਸੀਂ ਗੁਰਲੀਨ ਔਜਲਾ ਦੇ ਨਾਲ ਸਾਡੀ ਗੱਲਬਾਤ ਸੁਣੀ, ਜਿਹੜੀਆਂ ਚੇਂਜਸ ਹੋਏ ਤੁਹਾਡੇ ਨਾਲ ਡਿਸਕਸ ਕੀਤੇ। ਉਹਨਾਂ ਨੇ ਬੜੇ ਮੋਟੇ ਚੇਂਜਸ ਹੋਏ ਆ ਜੀ। ਬਟ ਐਨੀਵੇਜ਼ ਤੁਸੀਂ ਇਹ ਪ੍ਰੋਗਰਾਮ ਨੂੰ ਰਿਵਾਈਂਡ ਕਰਕੇ ਦੇਖ ਸਕਦੇ ਹੋ। ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜਦੇ ਹੋ, ਸਾਡੀਆਂ ਗੱਲਾਂ ਸੁਣਦੇ ਹੋ ਅਤੇ ਇਹਨੂੰ ਬਾਰ-ਬਾਰ ਵੇਖਦੇ ਵੀ ਹੋ। ਸਾਨੂੰ ਤੁਸੀਂ ਮੈਸੇਜ ਕਰਦੇ ਹੋ ਕਿ ਸਾਡੇ ਸੱਜਣ ਜਿਹੜੇ ਆ ਉਹ ਪੱਕੇ ਆ। ਰਾਜ ਹੰਸ ਭਾਅ ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਡੀ ਬਰੋਡਕਾਸਟ 'ਤੇ ਕਮੈਂਟ ਕੀਤਾ। ਤੁਸੀਂ ਹਮੇਸ਼ਾ ਹੀ ਹੌਸਲਾ ਅਫਜ਼ਾਈ ਕਰਦੇ ਹੋ। ਵੀ ਆਰ ਸੋ ਪ੍ਰਾਊਡ ਆਫ ਯੂ। ਦੂਸਰੀ ਗੱਲ ਅਸੀਂ ਕਰਦੇ ਸੀਗੇ ਕਿ rental.ca ਦੇ ਉੱਤੇ ਜਿਹੜੇ ਕਿਰਾਏ ਹੈਗੇ ਆ ਉਹ ਕਿੱਦਾਂ ਬਦਲਦੇ ਜਾ ਰਹੇ ਆ। ਸੋ ਵੈਂਕੂਵਰ ਪਹਿਲੇ ਨੰਬਰ 'ਤੇ, ਬਰਨਾਬੀ ਦੂਸਰੇ ਨੰਬਰ 'ਤੇ, ਟੋਰਾਂਟੋ ਤੀਸਰੇ ਨੰਬਰ 'ਤੇ, ਓਕਵਿਲ ਚੌਥੇ ਨੰਬਰ 'ਤੇ, ਪੰਜਵੇਂ ਨੰਬਰ 'ਤੇ ਮਿਸੀਸਾਗਾ। ਮਿਸੀਸਾਗਾ ਦੇ ਵਿੱਚ ਇੱਕ ਬੈਡਰੂਮ ਹੈਗਾ $2322 ਦਾ। ਇਹ ਵੀ ਕਹਿੰਦੇ 7.4% ਪਿਛਲੇ ਸਾਲ ਨਾਲੋਂ ਵਧਿਆ। ਅਤੇ ਦੂਸਰੇ ਪਾਸੇ ਮਿਸੀਸਾਗਾ ਦੇ ਵਿੱਚ 2 ਬੈਡਰੂਮ ਦਾ ਜਿਹੜਾ ਕਿਰਾਇਆ ਹੈਗਾ ਤਕਰੀਬਨ $2,250 ਆ, 12% ਹੋਇਆ। ਓਕਵਿਲ ਦੇ ਵਿੱਚ 2 ਬੈਡਰੂਮ ਦਾ ਕਿਰਾਇਆ $3,332 ਆ। ਇਟਸ ਟੂ ਮੱਚ, ਰਾਈਟ।
ਸੋ ਪਰ ਕੀ ਹੈ ਕਿ ਮੈਕਸਿਮਮ ਵੈਂਕੂਵਰ ਦੇ ਵਿੱਚ 2 ਬੈਡਰੂਮ ਦਾ ਹੈਗਾ, ਜਿੱਥੇ ਕਿ $3834 ਪਿਛਲੇ ਸਾਲ ਨਾਲੋਂ 6% ਉੱਪਰ ਗਿਆ। ਬਰਨਾਬੀ 'ਚ 2 ਬੈਡਰੂਮ ਦਾ ਰੈਂਟ $3290, ਟੋਰਾਂਟੋ ਦੇ ਵਿੱਚ $3450 ਤੇ ਓਕਵਿਲ ਦੇ ਵਿੱਚ 3332, ਮਿਸਾਗਾ ਦੇ ਵਿੱਚ 2831। ਸੋ ਮਿਸਾਗਾ ਹਲੇ ਵੀ ਅਫੋਰਡੇਬਲ ਹੈ। ਬਰੈਂਪਟਨ 10ਵੇਂ ਨੰਬਰ ਤੇ ਆਉਂਦਾ ਜੀ ਕਿਰਾਇਆਂ ਦੇ ਵਿੱਚ, ਜਿੱਥੇ ਇੱਕ ਬੈਡ